ਨਹੀਂ ਕਰਦੀ। ਉਹ ਕਹਿੰਦੇ ਸਾਨੂੰ ਉੱਤੋਂ ਪ੍ਰੈਸ਼ਰ ਆ, ਸਰਕਾਰ ਦਾ ਪ੍ਰੈਸ਼ਰ ਆ, ਅਸੀਂ ਕੁਛ ਨਹੀਂ ਕਰ ਸਕਦੇ। ਕਿਹਦਾ ਪ੍ਰੈਸ਼ਰ ਕਹਿੰਦੇ ਆ? ਸਰਕਾਰ ਦਾ ਪ੍ਰੈਸ਼ਰ ਹੈ ਜੀ, ਪਰਮਪਾਲ ਦਾ ਕਹਿੰਦੇ, ਕੌਂਸਲਰ ਦਾ। ਇਹ ਕੌਂਸਲਰ ਕੌਣ ਆ? ਪਰਮਪਾਲ ਹੈ ਜੀ, ਕਾਂਗਰਸ ਸਰਕਾਰ ਦਾ। ਅੱਛਾ, ਇਹ ਕੌਂਸਲਰ ਦੀ ਸ਼ਿਕਾਇਤ ਕਰ ਰਹੇ ਸਰ? ਹਾਂਜੀ, ਸਾਰਾ ਕੁਛ ਜੀ, ਏ ਤੋਂ ਜ਼ੈਡ ਨੂੰ ਤੇਜ਼ਾਬ ਦੀਆਂ ਬੋਤਲਾਂ ਭਰੀਆਂ ਦਿੰਦਾ ਆ, ਚਾਰ ਝਗੜੇ ਹੋਰ ਹੋਏ ਆ ਜੀ, ਉਹ ਵੀ ਮੁੰਡਿਆਂ ਦੀਆਂ ਐਫ ਆਰ ਆਈਆਂ ਉੱਦਾਂ ਹੀ ਪਈਆਂ ਜੀ। ਅਤੇ ਕੱਲ੍ਹ ਪਰਸੋਂ ਰਾਤੀ ਦਾ ਝਗੜਾ ਕੀ ਗੱਲ, ਕਹਿੰਦੀ ਕਿਤੇ ਭੰਨਤੋੜ ਹੋਈ ਆ? ਭੰਨਤੋੜ ਸਰ, ਸਾਡੀ ਟੈਂਕੀਆਂ ਭੰਨ ਕੇ 200 ਇੱਟ ਚਲਾ ਦਿੱਤੀ, 20-25 ਮੁੰਡੇ ਆਏ ਉਹਨਾਂ ਦੇ ਨਾਲ, ਪਰਮਪਾਲ ਨੇ ਭੇਜੇ ਤੇਜ਼ਾਬ ਦੀਆਂ ਬੋਤਲਾਂ ਭਰੀਆਂ ਸਾਡੇ ਘਰ 'ਤੇ ਮਾਰੀਆਂ, ਕੱਚ ਅਜੇ ਤੱਕ ਖਿਲ ਰਿਹਾ। ਇਸ ਸੰਬੰਧੀ ਪੁਲਿਸ ਕੰਪਲੇਂਟ ਕੀਤੀ? ਕੀਤੀ ਜੀ, 112 'ਤੇ ਮੈਂ ਕਾਲ ਕੀਤੀ, ਉਹ 1.5-2 ਘੰਟੇ ਬਾਅਦ ਆਏ ਇਸ ਲਈ ਬਿਆਨ ਲੈ ਕੇ, ਕਹਿੰਦਾ ਵੱਡੇ ਬੁੱਤੇ ਚੁੱਕ ਦਿਓ ਸਾਰੇ। PSI ਕੌਣ ਸੀ? ਪਤਾ ਨਹੀਂ ਜੀ, ਨਾਮ ਦਾ ਨਹੀਂ ਪਤਾ, ਰਾਤ ਨੂੰ ਆਏ, ਬਹੁਤ ਬੱਤੀ ਚੱਲ ਗਈ ਸੀ। ਤੁਸੀਂ ਇਸ ਸੰਬੰਧੀ ਹੁਣ ਉੱਚ ਅਧਿਕਾਰੀ ਤੋਂ ਕੀ ਮੰਗ ਕਰਦੇ ਜੀ? ਮੈਂ ਸਰ ਇਹੋ ਕਹਿੰਦਾ, ਮੈਨੂੰ ਇਨਸਾਫ਼ ਚਾਹੀਦਾ ਜੀ ਬਸ। ਮੋਬਾਈਲ 'ਤੇ ਵੀ ਕਰ ਲਓ ਮੈਡਮ, ਸਾਰੇ ਠੀਕ ਹੈ, ਉੱਪਰ ਉੱਪਰੋਂ ਕਰ ਹੋ ਜਾਊਗਾ। दो परिवारों की वजह से पूरे इलाके में तनाव का माहौल बना हुआ है। राजाकंसी के वार्ड नंबर 7 के व्यक्ति सनी ने मीडिया को बताया कि उनके घर पर सामने रहने वाले शमी और उनके कुछ साथियों ने पिछली रंजिश को लेकर काफ़ी बार लड़ाई हो चुकी है। पिछले साल इन्हीं लोगों ने उनके भाई मंजीत की टांग तोड़ दी थी। इनके बाद पुलिस ने पर्चा भी दर्ज किया था, पर उसके बाद 4 हमले कर चुके हैं। 4 सितंबर की रात को फिर हम पर जब हमला हुआ, उसमें हमारे AC और पानी की टैंकी के साथ तोड़फोड़ की गई। इस बारे में पुलिस में शिकायत की तो पुलिस वाले उल्टा हमें ही धमकाने लगते हैं। ਸਾਡੇ 25 ਦੇ ਪਰ ਇਹ ਸਾਡੇ ਸੱਟਾਂ ਲਾ ਕੇ ਗਿੱਟੇ ਗਿੱਟਾ ਤੋੜਤਾ।